ਓ ਯਾਰ ਕਿੱਥੇ ਰਹਿ ਗਈ ਸੀ ਤੂੰ, ਚੱਲ ਜਲਦੀ ਕਰ, ਲੇਟ ਹੋ ਗਿਆ ਆਪਾਂ। ਦੀਦੀ ਦੱਸ ਤਾਂ ਤੂੰ ਜਾਣਾ ਕਿੱਥੇ ਆ? ਉਹ ਤਾਂ ਟੈਂਸ਼ਨ ਕਿਉਂ ਲੈਂਦੀ ਆ, ਅੱਜ ਤੈਨੂੰ ਨਾ ਮੈਂ ਕੈਂਚ ਡਿਨਰ ਕਰਵਾਉਣੀ। ਮੈਨੂੰ ਲੱਗਦਾ ਅੱਜ ਫਿਰ ਪ੍ਰਿੰਸ ਆਇਆ। ਉਹ ਨਹੀਂ, ਇਹ ਕੋਈ ਨਵੀਂ ਮੁਰਗੀ ਆ, ਕਿਸੇ ਨੂੰ ਨਵਾਂ ਨਵਾਂ ਚਾਅ ਚੜਿਆ ਚੰਡੀਗੜ੍ਹ ਆਉਣ ਦਾ, ਅੱਜ ਤਾਂ ਭੂਤ ਉਤਾਰ ਰਹੇ ਆਪਾਂ, ਚੱਲ ਚੱਲਦੇ ਆ। ਦੀਦੀ ਤੁਸੀਂ ਵੀ ਨਾ, ਉਹ ਤੂੰ ਚੱਲ ਤਾਂ ਸਹੀ, ਆ ਜਾ। ਚਲ ਆ ਯਾਰ। ਅੱਛਾ ਦੱਸੋ ਕੀ ਖਾਓਗੇ? ਯਾਰ ਭੁੱਖ ਤੈਨੂੰ ਲੱਗੀ ਹੈ, ਤੂੰ ਦੱਸ ਕੀ ਖਾਣਾ। ਯਾਰ ਦੱਸੋ ਨਾ, ਤੁਹਾਡੀ ਵੀ ਕੋਈ ਚੁਆਇਸ ਹੋਏਗੀ। ਇੰਨੀ ਸੋਹਣੀ ਮੇਰੀ ਚੁਆਇਸ ਹੈ, ਹੋਰ ਮੈਨੂੰ ਕੀ ਚਾਹੀਦਾ ਵਾ? ਉਹ ਸਵੀਟ ਆ ਫੀਲ। ਹਾਂ ਤੰਦੂਰੀ ਪਨੀਰ ਪਰਿਆ ਦੇ ਧਰੇ ਟੀ ਬਹੁਤ। ਤੇ ਫਿਰ ਕੀ ਹੋ ਗਿਆ, ਕਿਹੋ ਜਿਹੀਆਂ ਗੱਲਾਂ ਕਰੀ ਜਾਂਦੀਆਂ? ਨਹੀਂ ਨਹੀਂ, ਆਪਾਂ ਕੋਈ ਸਸਤੀ ਚੀਜ਼ ਦੀ। ਤੇਰੇ ਨਾਲੋਂ ਮਹਿੰਗਾ ਤਾਂ ਨਹੀਂ ਗਾ ਕੁਛ ਮੇਰੇ ਲਈ। ਬਾਈ ਯਾਰ ਆਹੀ ਬਰਗਰ ਲਾ ਤੂੰ। ਚੱਲ ਠੀਕ ਹੈ ਭਈਆ, ਦੋ ਤੰਦੂਰ ਪਨੀਰ, ਦੋ ਤੰਦੂਰੀ ਪਨੀਰ ਬਰਗਰ ਕਰ ਦੋ ਤੇ ਦੋ ਕੋਲਡ ਕੌਫੀ। ਹਾਂ ਠੀਕ ਹੈ। ਉਹ ਸੱਚ ਕੁੜੀ ਵਾਸਤੇ ਮੈਂ ਤਾਂ ਭੁੱਲੀ ਗਈ ਹੁਣ। ਉਹ ਨਾ ਮੈਨੂੰ ਵੇਖ ਕੇ ਸਾਰਾ ਭੁੱਲ ਜਾਣੀ ਆ। ਹੁਣ ਇਹਨੇ ਭੱਜ ਕੇ ਜਾ, ਹਲਾ ਦੀ ਯਾਰ ਮਾੜਾ ਚੇਤੀ ਆ। ਹਾਂ ਤੇਰਾ ਇਤਰੀ ਵੀ ਡੁੱਬ ਜਾਣਾ ਵਾ। ਹੈ ਕੁੜੀਏ ਤੂੰ ਤਾਂ ਪੀ ਕੌਫੀ, ਤੁਸੀਂ ਵੀ ਲਾਓ। ਲਓ ਮੈਂ ਬਾਲਾ ਕਰਦੀ ਆ ਚੰਦਰੀਏ ਮੇਰਾ। ਮਿੱਟੀ ਹਾਂ ਲੈ ਲਓ ਲੈ ਲਓ, ਤੁਸੀਂ ਤਾਂ ਲਓ। ਹਾਂ ਹਾਂ ਤੁਸੀਂ ਵੀ ਲਓ। ਮੇਰੀ ਭੁੱਖ ਨਾ ਤੈਨੂੰ ਵੇਖ ਕੇ ਲੈ ਜਾਂਦੀ ਆ, ਮੇਰਾ ਕੁਛ ਖਾਣ ਨੂੰ ਦਿਲ ਹੀ ਨਹੀਂ ਕਰਦਾ। ਇਹ ਗੱਲ ਦੱਸਣ, ਤੁਸੀਂ ਨਾ ਬਹੁਤ ਰੋਮਾਂਟਿਕ ਹੋ। ਸੱਚੀ ਯਾਰ ਸਨੈਕਸ ਨਾ ਬਹੁਤ ਟੇਸਟੀ ਨੇ। ਕਿਹੜਾ ਸਨੈਕਸ? ਇਹੀ ਮੈਂ ਤੁਹਾਨੂੰ ਗਰੰਟੀ ਸਮਝੀ ਗਿਆ। ਤੁਸੀਂ ਵੀ ਨਾ, ਇੱਕ ਚੀਜ਼ ਮੈਂ ਦੇਖੀ ਆ, ਤੂੰ ਮੈਨੂੰ ਨਾ ਸਾਰੀਆਂ ਚੀਜ਼ਾਂ ਦੇ ਨਾਂ ਸਿਖਾ ਦੂੰਗੀ ਛੇਤੀ। ਹਾਂ ਕਿਉਂਕਿ ਆਪਾਂ ਰੋਜ਼ ਰੋਜ਼ ਜੋ ਆਵਾਂਗੇ। ਹਾਂ ਚੱਲ ਕੋਈ ਨਹੀਂ, ਜਲਦੀ ਜਲਦੀ ਕਹੋ, ਆਪਾਂ ਕਿਤੇ ਹੋਰ ਵੀ ਤਾਂ ਨਹੀਂ ਕਹੋਣਾ। ਅੱਜ ਨਹੀਂ, ਆਪਾਂ ਨਾ ਕੱਲ੍ਹ ਚੱਲਦੇ ਆ। ਚੱਲ ਠੀਕ ਹੈ, ਕੱਲ੍ਹ ਨੂੰ ਪੱਕਾ? ਹਾਂ ਪੱਕਾ। ਚੱਲ ਠੀਕ ਹੈ। ਹੈ ਨਾ ਗਿਫਟੀ, ਤੂੰ ਵੀ ਆ ਜੀ। ਚਲੋ ਠੀਕ ਹੈ, ਤੁਸੀਂ ਨਾ ਫਿਨਿਸ਼ ਕਰੋ, ਮੈਂ ਬਿਲ ਪੇ ਕਰਕੇ ਆਉਂਦੀ ਹਾਂ। ਫਿਰ ਉਹੀ ਛੋਟੀਆਂ ਗੱਲਾਂ, ਮੁੱਗ ਤੂੰ ਨਾ ਕਾਹਦੇ ਵਾਸਤੇ ਵਿੱਚ ਆ, ਮੈਂ ਦੇ ਕਿਉਂ ਪੈਸੇ? ਨਹੀਂ ਨਹੀਂ ਮੈਂ ਕਰ ਆਉਂਦੀ ਆ ਨਾ, ਬਸ ਦੋ ਮਿੰਟ ਚ ਆ ਗਈ। ਉਹ ਤੂੰ ਬਹਿ ਜਾ ਯਾਰ, ਮੈਂ ਚਪੇੜੇ ਨਾ ਖਾ ਲਈ। ਮੈਂ ਦੇ ਕਿਉਂ ਪੈਸੇ, ਐਡੀ ਤੂੰ ਲੈਣ ਲੋੜ ਹੈ? ਮੈਂ ਦੇ ਕਿਉਂ ਨਾ ਪੈਸੇ? ਠੀਕ ਹੈ ਦੇਖਿਓ। ਦੀਦੀ ਤੁਸੀਂ ਵੀ ਲਓ ਯਾਰ, ਇਹ ਨਾ ਇੱਦਾਂ ਹੀ ਲੋਟ ਆਉਂਦੇ ਆ, ਸਮਝਿਆ ਕਰ। ਪ੍ਰਿੰਸ ਦਾ ਫੋਨ? ਅੱਛਾ ਦਿੱਤੇ, ਤੋਲਾ ਨੂੰ ਗੱਲਾਂ ਵਿੱਚ ਲਾ ਕੇ ਰੱਖ, ਮੈਂ ਹੁਣੇ ਆਉਂਦੀ ਹਾਂ। ਦੀਦੀ ਮੈਂ ਕੀ ਕਹੂੰਗੀ ਉਹਨੂੰ, ਕੁਛ ਨਾ ਕਹੀ ਬਸ ਤੂੰ, ਮੈਂ ਹੁਣੇ ਗਈ ਤੇ ਹੁਣੇ ਆਈ। ਰੁੱਖ। ਹੈਲੋ। ਹਾਂਜੀ ਪ੍ਰਿੰਸ। ਰਾਈਟ, ਪ੍ਰੀਤੀ ਕਿੱਧਰ ਗਈ? ਉਹ ਨਾ ਉਹਦੀ ਮੰਮੀ ਦੀ ਕਾਲ ਆਈ ਸੀ, ਗੱਲ ਕਰਨ ਗਈ ਆ। ਅੱਛਾ, ਅੱਗੇ ਪਿੱਛੇ ਉਹਦੀ ਮੰਮੀ ਦਾ ਫੋਨ ਆਉਂਦਾ ਨਾ, ਕਹੂਗੀ ਬੋਲਿਓ ਨਾ ਬੋਲਿਓ ਨਾ। ਪਤਾ ਨਹੀਂ ਕਾਹਤੋਂ ਇੰਨਾ ਡਰਦੀ ਆ, ਸਿਆਣੀ ਲੱਗਦੀ ਕੁੜੀ ਮੈਨੂੰ। ਵੈਸੇ ਤੁਸੀਂ ਇੱਥੇ ਕਦੋਂ ਆਏ ਸੀ? ਮੈਨੂੰ ਹੋ ਗਈ 10 ਦਿਨ। ਕੀ ਕਰਨ ਆਏ ਸੀ ਇੱਥੇ? ਮੇਰਾ ਨਾ ਸ਼ੁਰੂ ਤੋਂ ਸ਼ੌਂਕ ਆ, ਮੈਂ ਨਾ ਐਕਟਰ ਬਣਨਾ ਚਾਹੁੰਦਾ ਵਾਂ। ਪਿੰਡ ਵੀਡੀਓ ਮੈਂ ਕਾਫੀ ਬਣਾਉਂਦਾ ਰਿਹਾ, ਪਰ ਮੈਨੂੰ ਬੰਦੇ ਕਹਿੰਦੇ ਯਾਰ ਚੰਡੀਗੜ੍ਹ ਨੂੰ ਵਧ, ਫਿਰ ਫਿਲਮਾਂ 'ਚ ਕੰਮ ਕੋ ਮਿਲੂਗਾ। ਹਾਂ ਮੈਂ ਤੁਹਾਡੀਆਂ ਵੀਡੀਓ ਦੇਖਦੇ ਹੋਉਂਦੇ ਫਿਰ ਨਹੀਂ ਫਾਸਟ ਸੋਹਣੀਆਂ ਹੁੰਦੀਆਂ। ਵਾਹ ਯਾਰ, ਚੰਡੀਗੜ੍ਹ ਦੀਆਂ ਕੁੜੀਆਂ ਮੇਰੀਆਂ ਵੀਡੀਓ ਦੇਖਦੀਆਂ। ਮੈਂ ਨਾ ਤੁਹਾਡੀ ਉਹ ਵੀ ਵੀਡੀਓ ਦੇਖੀ ਸੀ ਜਿਹਦੇ 'ਚ ਤੁਸੀਂ ਆਪਦੀ ਮੰਮੀ ਬਾਰੇ ਨਹੀਂ ਦੱਸ ਰਹੇ ਸੀ ਕਿ ਉਹ ਬਿਮਾਰ ਰਹਿੰਦੇ ਆ। ਤੁਸੀਂ ਮੇਰੀ ਮੰਮੀ ਵਾਲੀ ਵੀਡੀਓ ਦੇਖੀ ਆ? ਤੇ ਤੁਸੀਂ ਦੱਸ ਰਹੇ ਸੀ ਕਿ ਆਪਦੀ ਮਾਂ ਦੇ ਹੁੰਦੇ ਹੁੰਦੇ ਮੈਂ ਆਪਦੇ ਸਾਰੇ ਸੁਪਨੇ ਪੂਰੇ ਕਰਨੇ ਆ। ਹਾਂ ਯਾਰ, ਮੇਰਾ ਸੱਚੀ ਇਹੀ ਸ਼ੌਕ ਆ ਕਿ ਮੈਂ ਨਾ ਮੇਰੀ ਮੰਮੀ ਦੇ ਹੁੰਦੇ ਹੁੰਦੇ ਇੱਕ ਵੱਡਾ ਐਕਟਰ ਬਣ ਜਾ। ਪਰ ਜਿਹੜੇ ਹਿਸਾਬ ਨਾਲ ਤੁਸੀਂ ਇੱਥੇ ਆ ਕੇ ਕੰਮ ਕਰ ਰਹੇ ਹੋ ਨਾ, ਮੈਨੂੰ ਨਹੀਂ ਲੱਗਦਾ ਤੁਸੀਂ ਆਪਦੀ ਮਾਂ ਦਾ ਸੁਪਨਾ ਕਦੇ ਵੀ ਪੂਰਾ ਕਰ ਸਕਦੇ ਹੋ। ਕੀ ਮਤਲਬ?
ਮਤਲਬ ਇਹ ਕਿ ਪ੍ਰੀਤੀ ਕੋਲ ਕੱਲੇ ਤੁਸੀਂ ਨਹੀਂ ਹੈਗੇ, ਤੁਹਾਡੇ ਵਰਗੇ 4-5 ਹੋਰ ਵੀ ਨੇ। ਜੇ ਇੱਕੋ ਦਾ ਫੋਨ ਨਹੀਂ ਚੱਕਦਾ ਨਾ ਤੇ ਉਹ ਦੂਜੇ ਨੂੰ ਕਰ ਲੈਂਦੀ ਆ। ਤੁਹਾਨੂੰ ਪਤਾ ਤੁਸੀਂ ਇੱਥੇ ਆਪਦੇ ਸੁਪਨੇ ਪੂਰੇ ਕਰਨ ਨਹੀਂ, ਆ ਪ੍ਰੀਤੀ ਵਰਗੀਆਂ ਕੁੜੀਆਂ ਦੇ ਸੁਪਨੇ ਪੂਰੇ ਕਰਨ ਆਉਂਦੇ ਹੋ। ਔਰ ਪ੍ਰੀਤੀ ਤਾਂ ਯਾਰ ਚੰਗੀ ਕੁੜੀ ਆ। ਮੇਰੀ ਦੋਸਤ ਆ, 2 ਸਾਲ ਤੋਂ ਜਾਣਦੀ ਆ ਉਹਨੂੰ, ਤੁਸੀਂ ਤਾਂ 10 ਦਿਨ ਪਹਿਲਾਂ ਮਿਲੇ ਹੋ। ਨਾਲੇ ਹੁਣ ਵੀ ਆਪਦੀ ਮਾਂ ਨਾਲ ਨਹੀਂ ਆਪਦੇ ਦੂਜੇ ਬੋਏਫ੍ਰੈਂਡ ਪ੍ਰਿੰਸ ਨਾਲ ਗੱਲ ਕਰ ਰਹੀ ਆ। ਔਰ ਮੈਨੂੰ ਤਾਂ ਤਰਸ ਆਉਂਦਾ ਤੁਹਾਡੇ ਤੇ, ਆਪਦੇ ਕੋਲ ਪੈਸੇ ਨਾ ਹੁੰਦੇ ਹੋਏ ਵੀ ਤੁਸੀਂ ਉਹਨੂੰ ਇੰਨੇ ਵੱਡੇ ਰੈਸਟੋਰੈਂਟ ਚ ਲੈ ਕੇ ਆਏ। ਨਹੀਂ ਯਾਰ, ਹੈਗੇ ਸੀ ਪੈਸੇ ਮੇਰੇ ਕੋਲ। ਮੈਂ ਸਭ ਦੇਖ ਲਿਆ ਸੀ ਜਦੋਂ ਤੁਸੀਂ ਬਿੱਲ ਪੇ ਕਰ ਰਹੇ ਸੀ। ਆ ਸੁਕੇ ਕੋਈ, ਆ ਤੈਨੂੰ ਨਾ ਇੱਕ ਸਕੈਨਰ ਦੀ ਫੋਟੋ ਪਾਈ ਆ, ਉਹ ਮਾੜਾ ਜਿਹਾ ਨਾ ਗੂਗਲ ਪੇ ਕਰ ਦੀ 2000 ਰੁਪਇਆ। ਆਹੋ ਚਾਹੀਦਾ ਸੀ ਆ। ਚੰਗਾ ਯਾਰ, ਮੰਮੀ ਵੀ ਨਾ ਬਹੁਤ ਟਾਈਮ ਲਾ ਦਿੰਦੇ ਗੱਲਾਂ ਕਰਦੇ ਕਰਦੇ। ਆਪਾਂ ਚੱਲੀਏ, ਵੈਸੇ ਵੀ ਨਾ ਬਹੁਤ ਲੇਟ ਹੋ ਰਿਹਾ, ਤੇ ਨਾਲੇ ਕੱਲ੍ਹ ਆਪਾਂ ਮਿਲਣਾ ਵੀ ਤਾਂ ਹੈਗਾ, ਸ਼ੋਪਿੰਗ ਕਰਾਂਗੇ, ਥੋੜ੍ਹਾ ਘੁੰਮਾਂਗੇ ਵੀ, ਠੀਕ ਹੈ? ਯਾਰ ਮੇਰੇ ਕੋਲ ਨਾ ਕੱਲ੍ਹ ਨੂੰ ਟਾਈਮ ਹੈ ਨਹੀਂ ਗਾ, ਤੂੰ ਐਵੇਂ ਕਰੀ ਪ੍ਰਿੰਸ ਨੂੰ ਲੈ ਜੀ, ਉਹ ਕਰਾ ਦੂਗਾ ਸ਼ੋਪਿੰਗ। ਜੇ ਪ੍ਰਿੰਸ ਨਹੀਂ ਬਣੀ ਤਾਂ ਫਿਰ ਸਨੀ ਨੂੰ ਫੋਨ ਕਰ ਲਈ। ਯਾਰ ਉਹ ਪਤਾ ਸਹੀ